अपलोड कॉपीज ऑफ एनी नेसेसरी सर्टिफिकेट्स और प्रूफ ऑफ एप्लीकेशन। मैं कहूँगा उन्हें जान के एक लाइन पूरी देती, इतनी वो एक पैराग्राफ कई बार स्किप कर जाते हैं, उस तो अगे जाके वो आंसर अगला पा देता। सो सा डिलीट रैप है, इन ध्यान समझा चीज आ कोई हाँ ओनू जरूरत आ इज रिक्वायर्ड कि वह सेंड करे की सेंड करे इंप्लॉयमेंट नंबर। हुण इंप्लॉयमेंट आपां इंप्लॉई हुंदे जदों आपां किसे लई काम करदे हां, इंप्लॉयमेंट जगह जिथे आपां काम कर रहे हां ना रोज़गार, इंप्लॉयर हुंदा जिहड़ा बंदा सानू अपना रोज़गार दिंदा, तो वह कहिंदा सेंड करेगा कोई साडा इंप्लॉयमेंट नंबर। हुण टेक्निकली आपां जदों अपने बड़े सारे पंजाबी मित्र जेड़े ऑलरेडी दुबई, कतर, बहरीन, सऊदी, ओमान, मतलब ये सारिया मिडल ईस्ट कंट्रीज या इस अलावा सिंगापुर वगैरह होर देशों में बैठे ने, ज़्यादातर इतने ट्रक चलाते हैं या होर कई तरह के डीजल मकैनिक या कई तरह के कंस्ट्रक्शन जॉब्स भी करते हैं, तो इन्हों को हमेशा एक ऑपरचुनिटी रहती है कि वो दुबई तो कैनेडा मूव कर सकते हैं। दुबई तो कैनेडा मूव करना काफ़ी आसान है एज कंपेयर टू इंडिया टू मूव करना, क्योंकि थोड़े को ऑलरेडी इंटरनेशनल लाइसेंस होंगे ने, इंटरनेशनल कंपनीज के नाल काम करने का एक्सपीरियंस होंगे, दे उते बहुत सारे लोग ने जिहड़े तुहानू सपोर्ट करते हैं कि तुसी उन्हां दे लई कैनेडा आ जाओ ताकि उन्हां दे लई तुसी जॉब करके खुद भी अपना सैटल होवो ते अपनी फैमिली नू भी कल नू चाहो तो उत्थे तुसी लेके जा सकदे हो, जो किसी हद तक मिडल ईस्ट कंट्रीज विच पॉसीबल नहीं हुंदा। अज दा जिहड़ा वीडियो हैगा उह तुहाडी हैल्प दे लई आ, क्योंकि उत्थे बैठे तुसी आलस जरूर करना जे तुसी कैनेडा मूव करना, लेकिन सब तो ज़्यादा परेशान करने वाली चीज़ आ तुहाडे लई रीडिंग। ते अज मैं तुहाडे लई बहुत ही इंटरस्टिंग रीडिंग पैसेज एक लैके आया जो एक तुहानू आइडिया देगा कि अगर तुसी सानू आयल्स रीडिंग तो नहीं पूरी आयल्स लई भी अगर ज्वाइन करते हो तो असी किन्ने आसान तरीके दे नाल तुहाडी रीडिंग दी इंप्रूवमेंट या पूरी आयल्स दी प्रैपरेशन करवाने हैं, ताकि तुहाडी जो भी 5 या 5.5 या कई बार 4 साढ़े 4 बैंड की भी रिक्वायरमेंट होंगी है वो पूरी करावे, चाहे थोड़ा किन्ना भी स्टडी गैप है तुहानू टेंशन लैण दी लोड़ नहीं है, बिल्कुल परसनल ट्रेनिंग होएगी, तुहाडे लैवल ते जाके ट्रेन करांगे तो तुहानू बहुत मजा आएगा। अज दा कॉन्टेक्सट बहुत ही मज़ेदार है क्योंकि ये है ही इंटरनेशनल एक्सपीरियंस कैनेडा एप्लीकेशन प्रोसेस। कहना मतलब यह है कि अगर तुसी अपने एक्सपीरियंस के बेस के उपर कैनेडा की एक एप्लीकेशन प्रोसेस लगानी चाहते हो उसकी पूरी एक्चुअली प्रोसीजर की आ, नाले इस रीडिंग नू करन दे बहाने बहाने तुहानू जे अगर नहीं पता तो कैनेडा की एप्लीकेशन प्रोसेस बारे जानकारी मिल जाएगी। अपलाइंग टू इंटरनेशनल एक्सपीरियंस कैनेडा, तो तुसी देखो थले एक फ्लो चार्ट नज़र आ रहा, मतलब स्टेप बाय स्टेप जो इन्फॉर्मेशन होंगी है तो इदा फ्लो चार्ट होंगे कि इस स्टेप तो बाद आह, इस स्टेप तो बाद आह। इंस्ट्रक्शन पढ़ना कदे नहीं भुलना, इतने इंस्ट्रक्शन है 1 वर्ड ओनली, कई बस इन्ना देख के मूव कर जाते, बट ध्यान देख लियो 1 वर्ड एंड और ए नंबर ओनली, यदा फर्क है तुहानू समझने थोड़ा जहा कि अगर तो 1 वर्ड ओनली है यदा मतलब यह है कि सिर्फ तो सिर्फ तुसी एक अक्षर लिख सकते हो, 1 वर्ड और ए नंबर होएगा तो या वर्ड आएगा या एक नंबर आ जाएगा, 1 वर्ड एंड स्लैश और ए नंबर यदा मतलब यह है एक वर्ड भी आ सकता तो एक वर्ड के नाल नाल एक नंबर भी आ सकता, मतलब उत्थे तिने पॉसिबिलिटीज़ है, कला नंबर, कला वर्ड ते एक वर्ड ते एक नंबर, ये तीनों आ सकते हैं। आई होप कि अज तो बाद तुहानू ये इंस्ट्रक्शन डाउट क्रिएट नहीं करेगी या कन्फ्यूज नहीं करेगी। स्टार्ट करते हैं सब तो पहले क्वेश्चन तो, जिदा हैगा फिल इन दी ऑनलाइन डैश टू गेट अ परसनल रेफरेंस कोड, यदा मतलब यह है कि तुहाडे कोल एक कोड जनरेट हो जाए भी तुसी अपनी फाइल लाई हुई है, वो कहिंदा उहदे लई तुसी कुछ फिल करना वो ऑनलाइन करना, इस वीडियो नूं देखण तो बाद तुसी सीधा नाले उस वैबसाइट ते जाओ तो फिल भी कर दिओ। इफ यू वांट टू ट्रैवल एंड वर्क टेंपरेरली इन कैनेडा एज पार्ट ऑफ इंटरनेशनल एक्सपीरियंस कैनेडा IEC, हुण ध्यान रखियो जदों इन्हां ने एक बार IEC यूज़ कर लिया हुण जिथे भी कितें यूज़ होएगा इहदा मतलब ये फुल फॉर्म उस चीज़ ही है जिहदे बारे आपां पढ़ रहे हैं, इंटरनेशनल एक्सपीरियंस कैनेडा। Your first step is to become a candidate in one of or more IEC pools. के सब तो पहला स्टेप यह है कि तुसी साडे का मैंबर बन जाना। क्वेश्चन याद है ना, आप करना किसी का फिल करना सी, आप फिलहाल आपको फिल करने वाली कोई ऐसी चीज़ नहीं मिल रही। देर आर 3 कैटेगरीज, हूँ उन्हें दसता भी कैटेगरी कड़िया ने, तुम भी अपने लिए सोच सकते हो कि इंटर्नशिप वाली कैटेगरी है, थोड़ी वर्किंग हॉलीडे या तुम यंग प्रोफेसनल है
ਸ਼ਾਇਦ ਨਾ ਮਤਲਬ ਇੱਥੇ ਤੱਕ ਅਜੇ ਆਨਸਰ ਨਹੀਂ ਆਇਆ ਅੱਗੇ ਚੱਲਣਾ ਪਏਗਾ ਟੂ ਅਪਲਾਈ ਫਸਟ ਯੂਜ਼ ਅਵਰ ਕੁਐਸ਼ਨਨੇਅਰ ਟੂ ਸੀ ਇਫ ਯੂ ਮੀਟ ਦੀ ਕ੍ਰਾਈਟੇਰੀਆ ਟੂ ਗੈਟ ਇਨ ਟੂ ਦੀ IEC ਪੂਲ ਦਿਸ ਸ਼ੁੱਡ ਟੇਕ ਯੂ ਅਬਾਊਟ 10 ਮਿੰਟਸ ਹੁਣ ਉੱਥੇ ਸੀਗਾ ਫਿਲ ਕਰਨਾ ਔਨਲਾਈਨ ਇੱਥੇ ਕਹਿੰਦਾ ਤੁਸੀਂ ਜੇ ਅਪਲਾਈ ਕਰਨਾ ਤਾਂ ਤੁਹਾਨੂੰ ਕੀ ਭਰਨਾ ਪਏਗਾ ਤੁਹਾਨੂੰ ਇਸਤੇਮਾਲ ਕਰਨਾ ਪਏਗਾ ਸਾਡਾ ਇੱਕ ਚਾਹੇ ਉਹ ਦੇਖਣ ਨੂੰ ਤੁਹਾਨੂੰ ਔਖਾ ਜਿਹਾ ਵਰਡ ਲੱਗ ਰਿਹਾ ਕੁਐਸਚਨ ਤੋਂ ਨਿਕਲਿਆ ਵਰਡ ਹੈ ਕੁਐਸਚਨੇਅਰ ਇਹ ਸਪੈਲਿੰਗ ਯਾਦ ਕਰ ਲਿਓ ਲਿਸਨਿੰਗ ਦੇ ਵਿੱਚ ਬਹੁਤ ਇੰਪੋਰਟੈਂਟ ਵਰਡ ਹੈ ਐਗਜੈਕਟ ਸਪੈਲਿੰਗ ਤੁਹਾਡੇ ਸਹੀ ਹੋਣੇ ਚਾਹੀਦੇ ਕਈ ਟੈਸਟ ਵਿੱਚ ਹੀ ਆਂਸਰ ਬਣਦਾ ਮਤਲਬ ਇਹਨੂੰ ਤੁਸੀਂ ਭਰਨਾ ਇੱਕ ਤਰ੍ਹਾਂ ਦੀ ਐਪਲੀਕੇਸ਼ਨ ਹੀ ਹੋ ਗਈ ਨਾ ਤੋ ਇਹ ਕਹਿੰਦਾ ਤੁਹਾਨੂੰ ਭਰਨ ਨੂੰ 10 ਮਿੰਟ ਲੈ ਗਈ ਤਾਂ ਕਰਕੇ ਮੈਂ ਇਹ ਲਾਈਨ ਕਲੀਅਰ ਕਰ ਲਈ ਕੁਐਸਚਨ ਨੂੰ ਕਲੀਅਰ ਕਰਨ ਦੇ ਲਈ ਵੀ ਕੁਐਸਚਨੇਅਰ ਦਾ ਮਤਲਬ ਕੀ ਹੈ ਇਹਦਾ ਮਤਲਬ ਕੋਈ ਫੋਰਮ ਆ ਕੋਈ ਰਿਪੋਰਟ ਆ ਜਿਹੜੀ ਆਪਾਂ ਫਿਲ ਕਰਨੀ ਹੈ ਸੋ ਆਪਣਾ ਇੱਥੇ ਆਂਸਰ ਬਣ ਜਾਏਗਾ ਫਿਲ ਇਨ ਦੀ ਔਨਲਾਈਨ ਕੁਐਸਚਨੇਅਰ ਕਾਹਦੇ ਲਈ ਟੂ ਗੈਟ ਯੂਰ ਪਰਸਨਲ ਕੋਡ ਅਤੇ ਇੱਥੇ ਉਹਨੇ ਲਿਖਤਾ ਟੂ ਗੈਟ IEC ਉਹ ਆਪਾਂ ਪਹਿਲਾਂ ਹੀ ਦੇਖ ਲਿਆ IEC ਕਾਹਦੀ ਫੁੱਲ ਫੋਰਮ ਆ ਇਸ ਤੋਂ ਬਾਅਦ ਉਹ ਕੁਐਸਚਨ ਕਹਿੰਦਾ ਕ੍ਰੀਏਟ ਯੂਰ ਡੈਸ਼ ਆਪਣੀ ਕੋਈ ਡੈਸ਼ ਬਣਾ ਲਓ ਐਂਡ ਪ੍ਰੋਵਾਈਡ ਦਾ ਨੈਸੈਸਰੀ ਇਨਫੋਰਮੇਸ਼ਨ ਫੋਰ ਦਾ ਪ੍ਰੋਫਾਈਲ ਇਨ ਯੋਰ ਐਪਲੀਕੇਸ਼ਨ ਸਾਡਾ ਫੋਕਸ ਤੁਸੀਂ ਕਈ ਵਾਰੀ ਨੋਟਿਸ ਕਰ ਰਹੇ ਹੋਵੋਗੇ ਜੋ ਮੈਂ ਪੜ੍ਹ ਰਿਹਾ ਕਿ ਸ਼ਾਇਦ ਤੁਸੀਂ ਉਨੀ ਸਪੀਡ 'ਤੇ ਨਹੀਂ ਪੜ੍ਹ ਪਾਓਗੇ ਜਾਂ ਤੁਹਾਡੇ ਤੋਂ ਕਈ ਵਰਡਸ ਦੀ ਪ੍ਰੋਨੰਸੀਏਸ਼ਨ ਕਰੈਕਟ ਨਹੀਂ ਹੋਏਗੀ ਜਾਂ ਕਈ ਤੁਹਾਡੇ ਤੋਂ ਵਰਡ ਪੜ੍ਹੇ ਨਹੀਂ ਜਾਣਗੇ ਬਟ ਤੁਸੀਂ ਨੋਟਿਸ ਕਰਨਾ ਸਾਡੀ ਰਿਕੁਆਇਰਮੈਂਟ ਜੋ ਹੈਗੀ ਨਾ 4.5-5 ਬੈਂਡ ਦੀ ਉਹਦੇ ਲਈ ਤੁਸੀਂ ਥੋੜ੍ਹਾ ਜਿਹਾ ਆਰਾਮ ਨਾਲ ਸਲੋ ਅਤੇ ਥੋੜ੍ਹੇ ਘੱਟ ਵੀ ਕੁਐਸਚਨ ਆਪਾਂ ਸਹੀ ਕਰ ਲਵਾਂਗੇ ਬੈਂਡ ਤਾਂ ਵੀ ਆ ਜਾਣੇ ਆ ਉੱਥੇ ਸਾਡਾ ਫੋਕਸ ਹੈ ਨਾ ਜਿਹੜਾ ਉਹ ਸਿਰਫ ਇਸੇ ਸਮਝਣ 'ਤੇ ਵੀ ਮੈਨੂੰ ਵਰਡ ਚਾਹੀਦਾ ਕੀ ਹੈ ਜੋ ਮੇਰਾ ਆਨਸਰ ਹੋਵੇ ਆਪਾਂ ਹੁਣ ਕੋਈ ਚੀਜ਼ ਕ੍ਰੀਏਟ ਕਰਨੀ ਆ ਬਸ ਇਹੀ ਦੇਖਣਾ ਆਪਾਂ ਕ੍ਰੀਏਟ ਕੀ ਕਰਨਾ ਬਣਾਉਣਾ ਕੀ ਆ ਜਿਹਦੇ ਵਿੱਚ ਆਪਣੀ ਅਸੀਂ ਜਾਣਕਾਰੀ ਦੇਵਾਂਗੇ ਅੱਗੇ ਚੱਲਦੇ ਹਾਂ ਅਤੇ ਇੱਥੇ ਅਗਲੀਆਂ ਲਾਈਨਾਂ ਦੇ ਵਿੱਚ ਸਟਾਰਟ ਹੋ ਗਿਆ ਆਫਟਰ ਕੰਪਲੀਟਿੰਗ ਦਿਸ ਮਤਲਬ ਇੱਕ ਵਾਰੀ ਜਿਹੜਾ ਆਪਾਂ ਫਾਰਮ ਭਰਨਾ ਸੀ ਭਰਤਾ ਇਫ ਯੂ ਆਰ ਐਲੀਜੀਬਲ ਸਾਨੂੰ ਪਤਾ ਐਲੀਜੀਬਲ ਦਾ ਮਤਲਬ ਕੀ ਹੈ ਜੇ ਆਪਾਂ ਯੋਗ ਹਾਂ ਯੂ ਵਿਲ ਬੀ ਸੈਂਟ ਅ ਪਰਸਨਲ ਕੋਡ ਤੁਹਾਨੂੰ ਉਹ ਕੀ ਭੇਜ ਦੇਣਗੇ ਇੱਕ ਕੋਡ ਭੇਜ ਦੇਣਗੇ ਵਿੱਚ ਯੂ ਸ਼ੁੱਡ ਯੂਜ਼ ਟੂ ਕ੍ਰੀਏਟ ਸਾਨੂੰ ਸੇਮ ਵਰਡ ਮਿਲ ਗਿਆ ਕ੍ਰੀਏਟ ਉੱਧਰ ਸੀਗਾ ਯੂਅਰ ਔਨਲਾਈਨ ਅਕਾਊਂਟ ਫੁੱਲ ਸਟੋਪ ਲੱਗ ਗਿਆ ਇਹਦਾ ਮਤਲਬ ਇੱਥੇ ਹੀ ਮੇਰਾ ਆਂਸਰ ਪਿਆ ਇੱਧਰ ਉਹ ਕਹਿੰਦਾ ਕ੍ਰੀਏਟ ਯੋਰ ਇੱਧਰ ਵੀ ਕਹਿੰਦਾ ਕ੍ਰੀਏਟ ਯੋਰ ਇੱਥੇ ਕਹਿੰਦਾ ਔਨਲਾਈਨ ਅਕਾਊਂਟ ਲੇਕਿਨ ਅਸੀਂ ਇਹ ਦੋ ਵਰਡਸ ਨਹੀਂ ਫਿਲ ਕਰ ਸਕਦੇ ਕਿਉਂਕਿ ਇੰਸਟਰਕਸ਼ਨ ਕੀ ਕਹਿੰਦੀ ਸੀ ਵਨ ਵਰਡ ਓਨਲੀ ਸੋ ਉੱਥੇ ਤੁਸੀਂ ਸੋਚੋ ਔਨਲਾਈਨ ਆਊਗਾ ਜਾਂ ਅਕਾਊਂਟ ਆਊਗਾ ਜੇ ਤਾਂ ਅਗਰ ਤੁਸੀਂ ਸੋਚਿਆ ਔਨਲਾਈਨ ਤਾਂ ਬਿਲਕੁਲ ਗਲਤ ਕਿਉਂਕਿ ਯੋਰ ਔਨਲਾਈਨ ਲੇਕਿਨ ਔਨਲਾਈਨ ਕੀ ਕਦੇ ਵੀ ਵਨ ਵਰਡ ਹੋਵੇ ਅਤੇ ਦੋ ਵਰਡਸ ਇੱਦਾਂ ਲਿਖੇ ਹੁਣ ਤਾਂ ਹਮੇਸ਼ਾ ਪਿਛਲੇ ਵਾਲਾ ਵਰਡ ਲਿਖਣਾ ਜ਼ਿਆਦਾ ਸਮਝਦਾਰੀ ਹੈ ਐਕਚੁਲੀ ਉਹ ਨਾਊਨ ਹੁੰਦਾ ਪਹਿਲਾ ਵਾਲਾ ਵਰਡ ਉਸੇ ਨਾਊਨ ਦਾ ਇੱਕ ਐਕਸਪਲੇਨ ਕਰਨ ਲਈ ਉਹਨੂੰ ਜਾਣਕਾਰੀ ਦੇਣ ਵਧਾਉਣ ਦੇ ਲਈ ਇੱਕ ਅਬਜੈਕਟਿਵ ਹੁੰਦਾ ਇੱਕ ਤਰ੍ਹਾਂ ਦਾ ਸੋ ਔਨਲਾਈਨ ਅਗਰ ਇਕੱਲਾ ਲਿਖ ਦਾਂਗੇ ਫਿਲ ਯੋਰ ਔਨਲਾਈਨ ਗੱਲ ਨਹੀਂ ਬਣੂਗੀ ਫਿਲ ਕ੍ਰੀਏਟ ਯੋਰ ਅਕਾਊਂਟ ਲਿਖਾਂਗੇ ਤਾਂ ਉਹ ਸਹੀ ਹੈ ਔਨਲਾਈਨ ਅਕਾਊਂਟ ਸਾਨੂੰ ਲਿਖਣ ਨਹੀਂ ਦੇ ਰਿਹਾ ਕਿਉਂਕਿ ਵਰਡ ਇੱਕ ਹੀ ਅਲਾਊਡ ਆ ਅੱਗੇ ਚੱਲਦੇ ਹਾਂ ਇਫ ਸੈਂਟ ਐਨ ਇਨਵੀਟੇਸ਼ਨ ਹੁਣ ਸਾਡਾ ਸਟਰੋਂਗ ਕੀਵਰਡ ਆ ਗਿਆ ਇਨਵੀਟੇਸ਼ਨ ਆਪਾਂ ਇਨਵੀਟੇਸ਼ਨ ਦੇ ਨੇੜੇ ਤੇੜੇ ਜਾਣਕਾਰੀ ਲੱਭਣ ਦੀ ਕੋਸ਼ਿਸ਼ ਕਰਾਂਗੇ ਯੂ ਮਸਟ ਐਕਸੈਪਟ ਦਿਸ ਵਿਦਨ ਤੁਸੀਂ ਸੋਚ ਕੇ ਦੇਖਿਓ ਆਪਾਂ ਕਿੱਥੇ ਯੂਜ਼ ਕਰਦੇ ਹਾਂ ਤਾਂ ਅਸੀਂ ਵੀ ਉੱਥੇ ਰਹਿੰਦੇ ਹੋ ਮੈਨੂੰ ਪਤਾ ਕਈ ਆਪਣੇ ਜਿਹੜੇ ਹੈਗੇ ਨੇ ਫਰੈਂਡਸ ਨੇ ਅਰਬੀ ਵੀ ਸਿੱਖ ਲਈ ਹੈ ਉੱਥੋਂ ਦੀ ਲੋਕਲ ਭਾਸ਼ਾ ਬੋਲ ਲੈਂਦੇ ਆ ਬਟ ਵਿਦਨ ਆਪਾਂ ਟਾਈਮ ਨਾਲ ਯੂਜ਼ ਕਰਦੇ ਹਾਂ ਮੈਂ ਉੱਥੇ ਪਹੁੰਚੂਗਾ ਵਿਦਇਨ 20 ਮਿੰਟਸ ਵਿਦਇਨ 2 ਡੇਜ਼ ਇੱਦਾਂ ਕਰਕੇ ਆਪਾਂ ਯੂਜ਼ ਕਰਦੇ ਹਾਂ ਐਪਲੀਕੇਸ਼ਨ ਇੱਕ ਵਾਰੀ ਫਾਈਲ ਕਰ ਦਿਉ ਇੰਨੇ ਦਿਨਾਂ 'ਚ ਤੁਹਾਡਾ ਵੀਜ਼ਾ ਆ ਜੂਗਾ ਸੋ ਇੱਥੇ ਵਿਦਇਨ ਆਪਾਂ ਟਾਈਮ ਪੁਆਇੰਟ ਆਫ ਵਿਊ ਦੇ ਨਾਲ ਲੱਭਣਾ ਅਗਲੇ ਹੀ ਪੈਰਾਗ੍ਰਾਫ ਦੀ ਪਹਿਲੀ ਲਾਈਨ 'ਚ ਸਾਨੂੰ ਇਨਵੀਟੇਸ਼ਨ ਮਿਲ ਗਿਆ ਸੋ ਜਿੱਥੇ ਸਾਨੂੰ ਮੇਨ ਕੀਵਰਡ ਮਿਲ ਜਾਂਦਾ ਆਪਣਾ ਆਂਸਰ ਉਸੇ ਲਾਈਨ 'ਚ ਹੁੰਦਾ ਇਨਵੀਟੇਸ਼ਨ ਵਾਲੀ ਗੱਲ 'ਚ ਕਹਿੰਦਾ ਟੂ ਪ੍ਰੋਸੀਡ ਯੂ ਵਿਲ ਹੈਵ 10 ਡੇਜ਼ ਟੂ ਡਿਸਾਈਡ ਟੂ ਐਕਸੈਪਟ ਔਰ ਨੋਟ ਲੈ ਪੰਜਾਬੀ ਨੂੰ ਤਾਂ 1 ਸਕਿੰਟ ਦੇ ਦਿਓ ਪੰਜਾਬੀ ਦਾ 1 ਸੈਕਿੰਡ 'ਚ ਹੀ ਕੈਨੇਡਾ ਦੀ ਇਨਵੀਟੇਸ਼ਨ ਐਕਸੈਪਟ ਕਰ ਲੂਗਾ 10 ਦਿਨ ਦੀ ਤਾਂ ਲੋੜ ਹੀ ਨਹੀਂ ਆਪਾਂ ਨੂੰ ਸੋ ਇੱਥੇ ਉਹ ਕੀ ਕਲੀਅਰ ਹੋ ਗਿਆ ਆਪਾਂ ਨੂੰ ਟਾਈਮ ਦੀ ਸਾਨੂੰ ਫਰੇਮ ਚਾਹੀਦਾ ਸੀਗਾ ਇੱਥੇ ਬਿਲਕੁਲ ਕਲੀਅਰ ਆਪਾਂ ਕਿੰਨੇ ਟਾਈਮ 'ਚ ਡਿਸਾਈਡ ਕਰਨਾ 10 ਡੇਜ਼ ਆਪਣਾ ਆਂਸਰ ਹੋਊਗਾ ਹੁਣ ਤੁਸੀਂ ਉਸੇ 10 ਲਿਖੋਗੇ ਜਾਂ ਡੇਜ਼ ਲਿਖੋਗੇ ਜੇਕਰ ਤੁਸੀਂ ਕਿਹਾ 10 ਗਲਤ ਹੋ ਜਾਊਗਾ ਜੇ ਤੁਸੀਂ ਲਿਖੋਗੇ ਵਿਦਇਨ ਡੇਜ਼ ਤਾਂ ਇੱਥੇ ਵੀ ਗਲਤ ਹੋ ਜਾਊਗਾ ਹੁਣ ਆਪਣੀ ਸਾਡੀ ਇੰਸਟਰਕਸ਼ਨ ਕੰਮ ਆਈ ਵਨ ਵਰਡ ਐਂਡ ਔਰ ਏ ਨੰਬਰ ਮਤਲਬ ਮੈਨੂੰ ਇੱਕ ਵਰਡ ਵੀ ਚਾਹੀਦਾ ਅਤੇ ਮੈਨੂੰ ਇੱਕ ਨੰਬਰ ਵੀ ਚਾਹੀਦਾ ਸੋ ਇੱਥੇ ਆਂਸਰ ਬਣ ਜਾਊਗਾ 10 ਡੇਜ਼
You then have a limited time to dash the application. ਹੁਣ ਉਹ ਕਹਿੰਦਾ ਤੁਹਾਡੇ ਕੋਲ ਬਹੁਤ ਥੋੜਾ ਟਾਈਮ ਹੋਊਗਾ ਟੂ ਡੈਸ਼ ਦੀ ਐਪਲੀਕੇਸ਼ਨ. ਹੁਣ ਮਤਲਬ ਇੱਦਾਂ ਸੋਚ ਕੇ ਚੱਲੋ ਵੀ ਆਪਾਂ ਐਸਾ ਕਿਹੜਾ ਵਰਡ ਲਿਖੀਏ ਵੀ ਜੋ ਮੈਂ ਐਪਲੀਕੇਸ਼ਨ ਨੂੰ ਕਰਨਾ, ਐਪਲੀਕੇਸ਼ਨ ਨੂੰ ਕੀ ਕਰਨਾ ਕਿ ਅਗਲੇ 10 ਦਿਨਾਂ 'ਚ ਮੇਰਾ ਉਹ ਕੰਮ ਪੂਰਾ ਹੋ ਜਾਵੇ. ਨੋ, ਮਗਰ ਅਗਲੇ ਕੁਝ ਦਿਨਾਂ 'ਚ, ਕਿਉਂਕਿ ਉਹਨੇ 10 ਦਿਨ ਤਾਂ ਐਕਸੈਪਟ ਕਰਨ ਦੇ ਕੇ, ਅਗਲੇ ਕੁਝ ਦਿਨਾਂ ਦੇ ਅੰਦਰ ਅੰਦਰ ਆਪਾਂ ਕਰਨਾ. ਇਫ ਯੂ ਐਕਸੈਪਟ, ਆਪਣੀ ਗੱਲ ਆ ਗਈ, ਐਕਸੈਪਟ ਸਟਰੋਂਗ ਕੀਵਰਡ ਸੀਗਾ. ਫਿਰ ਉਹ ਕਹਿੰਦਾ ਬਟਨ 'ਤੇ ਪ੍ਰੈਸ ਕਰ ਦਿਓ. ਯੂ ਦੈਨ ਹੈਵ 20 ਡੇਜ਼ ਟੂ ਕੰਪਲੀਟ ਯੂਅਰ ਐਪਲੀਕੇਸ਼ਨ. ਹੁਣ ਇੱਥੇ ਗੱਲ ਕਲੀਅਰ ਹੋ ਗਈ. ਹੁਣ ਇੱਧਰ ਉਹਨੇ ਕਿਹਾ ਸੀਗਾ ਲਿਮਿਟਡ ਟਾਈਮ, ਉੱਧਰ ਉਹਨੇ ਕਹਿਤਾ 20 ਡੇਜ਼. ਲੇਕਿਨ ਅਸੀਂ ਕੁਛ ਕਰਨਾ ਸੀਗਾ, ਕਰਨਾ ਕੀ ਹੈ? ਟੂ, ਅਤੇ ਇੱਧਰ ਵੀ ਲਿਖਿਆ ਟੂ, ਟੂ ਤੋਂ ਬਾਅਦ ਵਾਲਾ ਇੱਕ ਹੀ ਵਰਡ ਆ, ਦੈਟ ਇਜ਼ ਕੰਪਲੀਟ. ਉਹੀ ਸਾਡਾ ਆਂਸਰ ਆ. ਹੁਣ ਕਾਫੀ ਤੁਸੀਂ ਨੋਟਿਸ ਕਰ ਰਹੇ ਹੋਵੋਗੇ, ਜਦੋਂ ਗੱਲ ਸਾਨੂੰ ਸਮਝ ਆਉਂਦੀ ਹੈ ਤਾਂ ਅਸੀਂ ਸਮਝ ਕੇ ਬੜੇ ਕੌਨਫੀਡੈਂਸ ਨਾਲ ਲਾ ਦਿੰਦੇ ਹਾਂ. ਜੇ ਤੁਹਾਨੂੰ ਨਾ ਵੀ ਸਮਝ ਆਈ, ਜੋ ਮੈਂ ਤੁਹਾਨੂੰ ਟ੍ਰਿਕ ਦੱਸ ਰਿਹਾ, ਕੀਵਰਡ ਨੂੰ ਲੱਭ ਕੇ ਉਸ ਲਾਈਨ 'ਤੇ ਚਲੇ ਜਾਓ. ਬਲੈਂਕ ਤੋਂ ਇੱਕ ਪਹਿਲਾ ਵਰਡ ਹੈ, ਧਿਆਨ ਦੇ ਨਾਲ ਸਮਝ ਕੇ ਉਹਦੇ ਤੋਂ ਬਾਅਦ ਵਾਲਾ ਵਰਡ ਜੇ ਲਗਾਓਗੇ, ਆਂਸਰ ਸਹੀ ਹੋਣ ਦੇ ਚਾਂਸਿਸ ਬਹੁਤ ਹਾਈ ਹੋ ਜਾਂਦੇ ਆ. Your dash is required to send you an offer of employment number. ਤੁਹਾਡੀ ਕੋਈ ਚੀਜ਼ ਆ, ਤੁਹਾਡਾ ਕੋਈ ਹਾ, ਉਹਨੂੰ ਜ਼ਰੂਰਤ ਆ, ਇਜ਼ ਰਿਕੁਆਇਰਡ ਕਿ ਉਹ ਸੈਂਡ ਕਰੇ. ਕੀ ਸੈਂਡ ਕਰੇ? ਇੰਪਲੋਇਮੈਂਟ ਨੰਬਰ. ਹੁਣ ਇੰਪਲੋਇਮੈਂਟ, ਆਪਾਂ ਇੰਪਲੋਈ ਹੁੰਦੇ ਹਾਂ ਜਦੋਂ ਆਪਾਂ ਕਿਸੇ ਲਈ ਕੰਮ ਕਰਦੇ ਹਾਂ. ਇੰਪਲੋਇਮੈਂਟ ਜਗ੍ਹਾ ਜਿੱਥੇ ਆਪਾਂ ਕੰਮ ਕਰ ਰਹੇ ਹਾਂ ਨਾ, ਰੋਜ਼ਗਾਰ. ਇੰਪਲੋਇਰ ਹੁੰਦਾ ਜਿਹੜਾ ਬੰਦਾ ਸਾਨੂੰ ਆਪਣਾ ਰੋਜ਼ਗਾਰ ਦਿੰਦਾ. ਅਤੇ ਉਹ ਕਹਿੰਦਾ ਸੈਂਡ ਕਰੇਗਾ ਕੋਈ ਸਾਡਾ ਇੰਪਲੋਇਮੈਂਟ ਨੰਬਰ. ਹੁਣ ਟੈਕਨੀਕਲੀ ਆਪਾਂ ਜਦੋਂ ਜੋਬ ਕਰ ਰਹੇ ਹਾਂ ਤਾਂ ਸਾਨੂੰ ਸਮਝ ਆ ਜਾਂਦੀ ਹੈ ਇਸ ਗੱਲ ਦੀ ਵੀ ਜੇ ਮੈਂ ਇੰਪਲੋਈ ਹਾਂ ਤਾਂ ਮੇਰਾ ਇੰਪਲੋਈ ਦਾ ਨੰਬਰ ਦੇਗਾ ਕੌਣ? ਆਓ ਦੇਖਦੇ ਹਾਂ ਇਹਦੇ ਅੰਦਰ ਕੀ ਲਿਖਿਆ ਇਹਦੇ ਨਾਲ ਸੰਬੰਧਿਤ. ਉੱਥੇ ਦੀ ਪੜ੍ਹਾਂਗੇ ਆਪਾਂ, ਕੋਈ ਬਹੁਤ ਜ਼ਿਆਦਾ ਨਹੀਂ ਪੜ੍ਹਨਾ. ਇਹ ਤੋਂ ਅਗਲੀ ਲਾਈਨ ਦੇ ਵਿੱਚ ਸਾਨੂੰ ਇੰਪਲੋਈ, ਇੰਪਲੋਇਮੈਂਟ ਨੰਬਰ, ਇਹ ਚੀਜ਼ਾਂ ਮਿਲ ਗਈਆਂ, ਆਪਾਂ ਇਹਨੂੰ ਪੜ੍ਹ ਲੈਂਦੇ ਹਾਂ. ਫੋਰ ਇੰਟਰਨੈਸ਼ਨਲ ਕੋਆਪ ਐਂਡ ਯੰਗ ਪ੍ਰੋਫੈਸ਼ਨਲ ਕੈਟੇਗਰੀਜ਼, ਯੂਅਰ ਇੰਪਲੋਇਰ ਇਨ ਕੈਨੇਡਾ ਮਸਟ ਪੇ ਦ ਕੰਪਲਾਇੰਸ ਫੀ ਐਂਡ ਇਨਫੋਰਮ ਯੂ ਆਫ ਯੂਅਰ ਆਫਰ ਆਫ ਇੰਪਲੋਇਮੈਂਟ ਨੰਬਰ. ਕਾਫੀ ਸਾਰੇ ਵਰਡ ਆ ਗਏ ਸਾਡੇ, ਆਫਰ ਆ ਗਿਆ, ਇੰਪਲੋਇਮੈਂਟ ਨੰਬਰ ਆ ਗਿਆ, ਅਤੇ ਇਹ ਭੇਜਣਾ ਕਿੰਨੇ ਆ? ਉਹੀ ਜੋ ਆਪਾਂ ਸੋਚਿਆ ਸੀ, ਇੰਪਲੋਇਰ ਨੇ, ਕਿਉਂਕਿ ਕਹਿੰਦਾ ਤੁਹਾਡਾ ਜਿਹੜਾ ਇੰਪਲੋਇਰ ਬੈਠਾ ਨਾ ਕੈਨੇਡਾ ਵਿੱਚ, ਉਹਨੂੰ ਇੱਕ ਛੋਟੀ ਜਿਹੀ ਫੀਸ ਵੀ ਦੇਣੀ ਪਊਗੀ ਅਤੇ ਤੁਹਾਨੂੰ ਤੁਹਾਡਾ ਨੰਬਰ ਭੇਜਣਾ ਪਊਗਾ. ਆਓ ਦੇਖਦੇ ਹਾਂ ਅਗਲਾ ਕੁਐਸਚਨ ਕੀ ਹੈ. ਅਪਲੋਡ ਕਾਪੀਜ਼ ਆਫ ਐਨੀ ਨੈਸੈਸਰੀ ਸਰਟੀਫਿਕੇਟਸ ਔਰ ਪਰੂਫ ਆਫ ਐਪਲੀਕੇਸ਼ਨ. ਮੈਂ ਕਹੂੰਗਾ ਉਹਨੇ ਜਾਣ ਕੇ ਇੱਕ ਲਾਈਨ ਪੂਰੀ ਦੇ ਤੀ, ਇੱਥੇ ਉਹ ਇੱਕ ਪੈਰਾਗ੍ਰਾਫ ਕਈ ਵਾਰੀ ਸਕਿੱਪ ਕਰ ਜਾਂਦੇ ਹੁੰਦੇ, ਉਸ ਤੋਂ ਅੱਗੇ ਜਾ ਕੇ ਉਹ ਆਂਸਰ ਅਗਲਾ ਪਾ ਦਿੰਦਾ. ਸੋ ਸਾਡੇ ਲਈ ਟਰੈਪ ਆ, ਇਹਨੂੰ ਧਿਆਨ ਨਾਲ ਸਮਝਾਂਗੇ ਆਪਾਂ. ਮੇਕ ਦਾ ਪੇਮੈਂਟ ਫੋਰ ਪਾਰਟੀਸੀਪੇਸ਼ਨ ਔਨਲਾਈਨ, ਔਨਲਾਈਨ ਪਾਰਟੀਸੀਪੇਸ਼ਨ ਦੇ ਲਈ ਫੀਸ ਭਰ ਦਿਓ. ਯੂ ਮੇ ਰਿਸੀਵ, ਸ਼ਾਇਦ ਤੁਹਾਨੂੰ ਕੁਛ ਮਿਲੂਗਾ. ਕੀ ਮਿਲੂਗਾ? ਇੱਕ ਡੈਸ਼ ਲੇਟਰ ਇਫ ਯੂ ਚੇਂਜ ਯੂਅਰ ਮਾਈਂਡ. ਫੀਸ ਭਰ ਦਿਓ. ਯੂ ਮੇ ਰਿਸੀਵ ਡੈਸ਼ ਇਫ ਯੂ ਚੇਂਜ ਯੂਅਰ ਮਾਈਂਡ ਲੇਟਰ. ਹੁਣ ਫਿਰ ਵਾਂਸ ਅਗੇਨ ਆਪਾਂ ਕੋਮਨ ਸੈਂਸ ਦੇ ਨਾਲ ਚੱਲਾਂਗੇ. ਅਸੀਂ ਕਿਸੇ ਚੀਜ਼ ਦੀ ਫੀਸ ਭਰ ਰਹੇ ਹਾਂ, ਤਾਂ ਉਹ ਕਹਿੰਦਾ ਜੇ ਤੁਸੀਂ ਆਪਣਾ ਮਨ ਵਿਚਾਰ ਬਦਲ ਲੈਂਦੇ ਹੋ ਤਾਂ ਤੁਹਾਨੂੰ ਡੈਸ਼ ਮਿਲ ਜਾਏਗਾ. ਕੀ ਮਿਲਣਾ ਚਾਹੀਦਾ? ਆਓ ਦੇਖਦੇ ਹਾਂ, ਉਹੀ ਲੱਭਦਾ ਜਾਂ ਕੁਛ ਹੋਰ ਲੱਭਦਾ? ਇੱਥੇ ਆਪਾਂ ਨੂੰ ਉਹਨੇ ਜਾਣ ਕੇ ਇੱਕ ਲਾਈਨ ਖਰਾਬ ਕਰਤੀ ਸੀਗੀ ਜਿਹਦੇ ਵਿੱਚ ਉਹਨੇ ਸਰਟੀਫਿਕੇਸ਼ਨ ਦੀ ਗੱਲ ਕੀਤੀ ਸੀ. ਤਾਂ ਅਗਲਾ ਪੈਰਾਗ੍ਰਾਫ ਤੁਸੀਂ ਵੀ ਨੋਟਿਸ ਕਰੋ, ਇਹਦੇ ਵਿੱਚ ਸਰਟੀਫਿਕੇਟ ਦੀ ਹੀ ਗੱਲ ਹੋ ਰਹੀ ਆ. ਸੋ ਮੈਂ ਇਸ ਇਨਫੋਰਮੇਸ਼ਨ ਨੂੰ ਨਹੀਂ ਪੜ੍ਹਾਂਗਾ. ਲੇਕਿਨ ਲਾਸਟ ਲਾਈਨ ਦੇ ਵਿੱਚ ਕੁਝ ਪੇਮੈਂਟ ਦੀ ਗੱਲ ਕੀਤੀ ਹੈ, ਜੇਕਰ ਆਪਾਂ ਪੜ੍ਹਨਾ ਤਾਂ ਦੇਖ ਲੈਂਦੇ ਹਾਂ. ਦੇਰ ਇਜ਼ ਐਨ ਅਡੀਸ਼ਨਲ ਪੇਮੈਂਟ ਆਫ 100 ਕੈਨੇਡੀਅਨ ਡਾਲਰਸ ਇਫ ਯੂ ਆਰ ਅਪਲਾਈਂਗ. ਇਹ ਹੋਲੀਡੇ ਕੈਟੇਗਰੀ ਦੀ ਗੱਲ ਕਰਤੀ, ਅੱਗੇ ਚੱਲਦੇ ਹਾਂ. ਯੂਅਰ ਐਪਲੀਕੇਸ਼ਨ ਵਿਲ ਬੀ ਐਕਸੈਸਡ, ਚੈੱਕ ਕਰਾਂਗੇ, ਵੈਲੂਏਟ ਕਰਾਂਗੇ ਵੀ ਤੁਸੀਂ ਬਿਲਕੁਲ ਜੈਨੂਅਨ ਬੰਦੇ ਹੋ. ਯੂ ਕੈਨ ਅਪਲਾਈ ਟੂ ਵਿਦਡਰੋ. ਪੈਸੇ ਆਪਾਂ ਮਨ ਬਣਿਆ ਸੀਗਾ ਬੈਂਕ 'ਚ ਜਮ੍ਹਾਂ ਕਰਾ ਤੇ, ਡਿਪੋਜ਼ਿਟ ਕਰਾ ਤਾ, ਫਿਰ ਮਨ ਬਦਲ ਗਿਆ, ਨਹੀਂ ਜੀ ਮੈਂ ਤਾਂ ਪੈਸੇ ਕਢਾਉਣੇ ਆ, ਮਤਲਬ ਮੈਨੂੰ ਪੈਸੇ ਚਾਹੀਦੇ, ਆਪਾਂ ਕਢਾ ਲੈਂਦੇ. ਵਿਦਡਰੋ ਦਾ ਮਤਲਬ ਇਹ ਹੁੰਦਾ ਕਿ ਕੋਈ ਸਰਵਿਸ ਤੁਸੀਂ ਵਾਪਸ ਲੈ ਲਈ. ਐਟ ਦਿਸ ਸਟੇਜ ਐਂਡ ਵਿਲ ਬੀ ਗਿਵਨ ਅ ਰੀਫੰਡ ਇਫ ਯੂ ਡੂ ਇਟ ਵਿਦ ਇਨ 56 ਡੇਜ਼. ਸੋ ਚਲੋ ਟਾਈਮ ਨਾਲ ਨਹੀਂ ਆਪਾਂ ਨੂੰ ਕੋਈ ਲੈਣਾ ਦੇਣਾ, ਬਟ ਇੱਥੇ ਕਲੀਅਰ ਕੀ ਲਿਖਿਆ? ਪੇਮੈਂਟ ਕਰ ਦਿਓ, ਸ਼ਾਇਦ ਯੂ ਮੇ ਰਿਸੀਵ ਅ ਡੈਸ਼ ਇਫ ਯੂ ਚੇਂਜ ਮਾਈਂਡ. ਅਤੇ ਇੱਧਰ ਵੀ ਉਹਨੇ ਕੀ ਕਿਹਾ? ਜੇ ਤੁਸੀਂ ਵਿਦਡਰੋਅ ਕਰਾਉਣਾ ਤਾਂ ਅਸੀਂ ਤੁਹਾਨੂੰ ਕੀ ਦੇਵਾਂਗੇ? ਅ, ਇੱਧਰ ਵੀ ਲਿਖਿਆ ਅ,
ਇਹ ਤੋਂ ਬਾਅਦ ਜਿਹੜਾ ਬਲੈਂਕ ਆ ਉਧਰ ਵਰਡ ਜਿਹੜਾ ਲਿਖਿਆ ਰੀਫੰਡ ਉਹੀ ਸਾਡਾ ਇੱਥੇ ਬਿਲਕੁਲ ਫਿੱਟ ਆ ਜਾਏਗਾ। ਤੁਸੀਂ ਨੋਟਿਸ ਕੀਤਾ ਹੁਣ ਤੱਕ ਹਰ ਇੱਕ ਐਂਸਰ ਸਾਨੂੰ ਬਿਲਕੁਲ ਇੱਕੋ ਤਰੀਕੇ ਨਾਲ ਮਿਲ ਰਿਹਾ ਜਿਹਦੇ ਅਸੀਂ ਬਲੈਂਕ ਨੂੰ ਧਿਆਨ ਨਾਲ ਸਮਝ ਰਹੇ ਹਾਂ ਅਤੇ ਬਲੈਂਕ ਤੋਂ ਇੱਕ ਪਹਿਲੇ ਦਿੱਤੇ ਵਰਡ ਨੂੰ ਜੇ ਅਸੀਂ ਟਰੇਸ ਕਰ ਲੈਂਦੇ ਹਾਂ ਪੈਰਾਗ੍ਰਾਫ 'ਚ ਐਂਸਰ ਬੜੇ ਆਰਾਮ ਨਾਲ ਮਿਲਦਾ। ਅਤੇ ਮੇਕ ਦਾ ਪੇਮੈਂਟ ਓਏ ਆਪਾਂ ਨੂੰ ਪਤਾ ਹੀ ਨਹੀਂ ਲੱਗਾ ਪੈਰਾਗ੍ਰਾਫ ਖਤਮ ਹੀ ਹੋ ਗਿਆ। ਹੁਣ ਤੁਸੀਂ ਨੋਟਿਸ ਕਰ ਲਓ ਥੋੜ੍ਹੀਆਂ ਜਿਹੀਆਂ ਲਾਈਨਾਂ ਬਚੀਆਂ ਨੇ, ਇੱਕ ਲਾਈਨ ਉਹਨੇ ਹਾਂ ਪਾਤੀ ਅਤੇ ਮੈਂ ਪੂਰੀ ਉਮੀਦ ਕਰੂੰਗਾ ਕਿ ਤੁਹਾਡੀ ਵੀ ਸਾਰਿਆਂ ਦੀ ਐਪਲੀਕੇਸ਼ਨ ਇੱਦਾਂ ਹੀ ਸਬਮਿਟ ਹੋ ਜਾਵੇ ਅਤੇ ਸਕਸੈਸਫੁਲ ਵੀ ਹੋ ਜਾਵੇ। ਤੁਸੀਂ ਕੈਨੇਡਾ ਮੂਵ ਕਰ ਜਾਓ ਅਤੇ ਇਹੀ ਟਰੱਕ ਜਿਹੜਾ ਤੁਸੀਂ ਦੁਬਈ ਚਲਾ ਰਹੇ ਹੋ ਕੈਨੇਡਾ ਚਲਾਓ ਅਤੇ ਉੱਥੇ ਆਪਣੇ ਬਿਜ਼ਨਸਿਸ ਨੂੰ ਹੋਰ ਵਧਾਓ। ਉਹਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਮੇਰੇ ਚੈਨਲ ਨੂੰ ਵੀ ਵਧਾਉਣ ਦੇ ਵਿੱਚ ਹੈਲਪ ਕਰਨੀ ਆ। ਦੁਬਈ ਦੇ ਵਿੱਚ ਬਹਿਰੀਨ, ਮਸਕਟ, ਜਿੱਥੇ ਵੀ ਤੁਹਾਡੇ ਕੋਈ ਦੋਸਤ ਬੈਠੇ ਨੇ ਇਹ ਵੀਡੀਓ ਉਹਨਾਂ ਦੇ ਨਾਲ ਸ਼ੇਅਰ ਕਰੋ, ਉਹਨਾਂ ਨੂੰ ਦੱਸੋ ਕਿ ਆਪਾਂ ਇੱਥੇ ਇੰਡੀਆ 'ਚ ਬੈਠੇ ਹੀ ਤੁਹਾਡੀ ਔਨਲਾਈਨ ਪ੍ਰੈਪਰੇਸ਼ਨ ਕਰਾਵਾਂਗੇ। 24 ਘੰਟੇ 'ਚੋਂ ਕੋਈ ਟਾਈਮ ਤੁਸੀਂ ਚੂਜ਼ ਕਰੋ, ਜਿਸ ਟਾਈਮ ਤੁਸੀਂ ਪੜ੍ਹਨਾ ਚਾਹੁੰਦੇ ਹੋ, ਤੁਸੀਂ ਕਿੰਨੇ ਦਿਨ ਕੰਮ ਕਰਦੇ ਹੋ, ਕਿਹੜੇ ਕਿਹੜੇ ਟਾਈਮ ਫ੍ਰੀ ਹੋ, ਇਹ ਸਾਨੂੰ ਤੁਸੀਂ ਦੱਸੋ। ਉਸ ਤੋਂ ਬਾਅਦ ਤੁਹਾਡੀ ਕੋਈ ਟੈਨਸ਼ਨ ਨਹੀਂ, ਅਸੀਂ ਤੁਹਾਡੀ ਟ੍ਰੇਨਿੰਗ ਕਰਾਵਾਂਗੇ ਅਤੇ ਤੁਹਾਡੇ ਪਹਿਲੀ ਵਾਰ ਦੇ ਵਿਚਾਰ ਸੇ ਬੈਂਡ ਦਵਾਵਾਂਗੇ। ਅੱਜ ਦੇ ਵੀਡੀਓ 'ਚ ਇੰਨਾ ਹੀ, ਫਿਰ ਮਿਲਦੇ ਹਾਂ ਅਤੇ ਕੁਛ ਹੋਰ ਨਵਾਂ